हाँ जी हाँ जी, किदा कल वाले बुढ़े तुम साडिया खबरों जो खबर वाली टोन बहुत प्यार दिता वो धन्यवाद। तो अज के समाचार ये ने कि अज आप जिम वाला ना कम या सवेरे ही नबेड़े आए जी। अज आप थोड़ा जहा स्कैजुअल चेंज करता, अज आप जिम चलें सवेरे। हुण थोड़े दिन जिम सवेरे जावांगे, फिर देखांगे किहड़ा टाइम सैट बहिंदा सवेर वाला कि शाम वाला। मौसम उदा हुण पूरा वधिया होया होया, बस मीह ना होर पवे। बाकी जदों अंदर मिट्टी आउंदी आ ना ते उपर दी बिल्लियां फिर गड्डी दा फाहा ही वढ छड्डदियां ने। सवेरे सवेरे वधिया लग रिहा उदा। वेरी गुड मॉर्निंग ब्रदर, ਕਿਵੇਂ ਆ? ਵਧੀਆ ਵੀਰੇ, ਅੱਜ ਤਾਂ ਲੇਅਰ ਆਇਆ ਪਿਆ ਹੈ ਸਵੇਰੇ ਸਵੇਰੇ। ਹੋਰ ਯਾਰ ਪ੍ਰੀ ਵਰਕਆਊਟ? ਹਾਂ, ਡਾਈਟ ਤਾਂ ਕਿਵੇਂ ਕਰਾਂਗੇ? ਭਾਈ ਤੇਰੀ ਟਾਕੀ ਵੀ ਖੁੱਲੀ ਹੈ ਮਿੱਤਰਾ ਯਾਰ, ਮਾ ਤਾਂ ਹੁਣ ਦੇਖਿਆ ਜਾਣੀ ਘਟਾ ਤੇ ਜਾਨ ਦਾ ਤੇਰੇ ਜੰਨੀ ਆ ਭਾਈ ਅੰਨੀ। ਥੋੜੀ ਥੋੜੀ ਸੁਸਤੀ ਜੀ ਪੈ ਰਹੀ ਆ, ਲੈ ਕਰਦੇ ਆ ਚਾਰਜ। साढ़े तीन किलोमीटर साइकिल चलाया आंदे ने। एक्सरसाइज लाने का स्वाद आ गया। मिलखा सिंह वांगू गर्मी निकलू अज। सवेरे जिम लाने का आया तो नजारा वा, बट एक प्रॉब्लम आ, हुण कुछ खाण नूं नहीं मिलना हैगा। घरे कुछ ना कुछ खाना पऊ। क्यों उस्ताद जी? सही गल वीरे, पूरे डेढ़ घंटे एक्सरसाइज लाई आ, थोड़ा घरे चलदे आ ते फिर देखदे आ। बैक होम अज खाना पीना घरे आके खादा वा, बाहर कुछ नहीं खादा। मैं वीडियोज दे विच बहुत बारी कह दिंदा कि मैं तीन चार साल पहला लगातार जिम जांदा सीगा, बहुत फिट हुंदा सीगा, बट अज मैनू रिलाइज हो गया कि वह तीन चार साल पहला हुंदा सी। काका हुण नहीं हैगा, हुण तां साह भी रज के चढ़दा, जिप्पो रख के जोर बद ला लिए नाड़ा भी चढ़ती है। सो कदे भी समा उही नहीं रहिंदा हैगा। समा ना इत्थे आपां इह गल कह सकदे आ कि जिहड़े इन्ने सालां दी मेहनत, क्योंकि जो मैं छोटा भी सीगा उदों भी मैं ना हमेशा आउटडोर स्पोर्ट्स खेडदा रहा, जिवें क्रिकेट हो गई, फुटबाल हो गई, उदू बाद चल जिम का चस्का पै गया। मतलब 25-26 साल की उम्र तक मेरे बहुत ही फैट नहीं होंगी, फिट हुंदा सी, बट पिछले चार साल यादा मेरा कहना ब्याह होया तीन साल का, बस उन्दे चिंगैड़ी गड्ढे पे आ। चलो कोई ना, हुण जिहड़े चार साल जिम नहीं गए, सवा के खाई गए, पैग भी चल कई बारी वध लाउण लग गए सीगे, बट हुण बिलकुल क्लीन डाइट। नहीं बिलकुल नहीं, कदे कदे महफल मित्रां दी लगदी रबा, महफल मित्रां दी कदे कदे लगदी च बारे है क्या करां आपां। चलो भी बाकी हुण जिम वाले बंदे दा की काम हुंदा, बाकी चलो हुण कुछ खाने आ। हुण भुखे ही रहंदे आ। नहीं यार कंट्रोल करना, सब कुछ कंट्रोल करना, बट चंगे चीजां खा रहे आ। मैनूं अज्ज होरिया दो गोलगप्पे, ना घर च आने ना आपां पड़न देने। सिर्फ मैं एक ही रोटी खाधी अज, बट नाल सब्जी दी कौली ते एक बड़ा गिलास लस्सी दा। आपां की करी जांदे आ? आपां ब्रेड ते न्यूट्रेला खा रहे। बहुत स्वाद आ। अजकल आपां चीजां पड़ के खाई जाने ना, भी प्रोटीन तां हैगा थोड़ा बहुत, नींद सारे दिन का सारा कुछ खराब। तुसीं भी मेरे वांगू सियाणे बन जाओ, रात नूं टाइम ना सौं जाया करो। होर हुण तुहानूं शर्म नहीं आउंदी जदों मैं सवेरे सवेरे जाना? नहीं, पर अज सवेरे जिम जाण दा इक नुकसान हो गया, मैं आके सौं गया, घड़ी दा घंटा तां घुम के फिर उत्थे ही आ गया। मैनूं लगदा इहदा हल कोई ना कोई तां करना पैणा।
ਤੁਸੀਂ ਟੀਂ ਟੀਂ ਪਾਂ ਪਾਂ ਬਜਾਓ ਬਜਾਓ ਕੋਈ ਚੱਕਰ ਨਹੀਂ। ਤੇ ਬਾਕੀ ਗੱਲ ਹੈਗੀ ਆ ਇਦਾਂ ਮੌਸਮ ਹਲੇ ਵੀ ਪੂਰਾ ਖਤਰਨਾਕ ਆ ਬਾਬਾ ਜੀ ਦੇਖੋ ਹੁਣ ਸਾਡੇ ਚੌਲਾਂ ਨੂੰ ਪੈਂਦਾ ਬੂਰ ਤੇ ਸਾਨੂੰ ਤੰਗ ਕਰੂ ਇਹ ਕਣੀਆਂ ਦੀ ਭੂਰ ਹੁਣ ਤੁਸੀਂ ਐਂ ਕਰੋ ਲੈ ਜਾਓ ਬੱਦਲਾਂ ਨੂੰ ਕਿਤੇ ਦੂਰ ਦੂਰ ਦੂਰ। ਉਹ ਵਾਹ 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 ਕਿਆ ਬਾਤ ਹੈ ਕਿਵੇਂ ਸੀ ਆ ਘੈਂਟ ਸੀ ਨਾ ਇਹ ਆਟੋਮੈਟਿਕਲੀ ਆ ਗਿਆ ਕਿਉਂ ਵਧੀਆ ਲੱਗਿਆ ਨਾ। ਚਲੋ ਹੁਣ ਆਪਾਂ ਦੇਖਦੇ ਹਾਂ ਅੱਜ ਲਈ ਐਕਚੁਅਲੀ ਹੁਣ ਅਸੀਂ ਦੁਨੀਆਂ ਨੇ ਬਾਹਰ ਸੈਰ ਕਰਕੇ ਆਉਂਦੇ ਸੀਗੇ ਯਾਰ ਅੱਜ ਡਿਸਟਰਬੈਂਸ ਕਿੰਨੀ ਹੋ ਰਹੀ ਹੈ ਕਿੱਥੇ ਪੀਂ ਪੀਂ ਕਿੱਥੇ ਭਾਂਡਿਆਂ ਦਾ ਖੜਕਾ ਯਾਰ ਕਹਿਣ ਦਾ ਭਾਵ ਹੁਣ ਦੋਨੇ ਜਾਣੇ ਸੈਰ ਕਰਕੇ ਹਟਿਆ ਤੇ ਹੁਣ ਟਾਈਮ ਟੂ ਈਟ ਸਮ ਫਰੂਟਸ। ਯਾਰ ਮੈਨੂੰ ਤਾਂ ਇਹ ਟੈਨਸ਼ਨ ਪੈ ਗਈ ਕਿ ਮੈਂ ਬਹੁਤਾ ਹੀ ਸੋਹਣਾ ਨਾ ਹੋ ਜਾ ਐਡਾ ਵਹਿਮ ਇਹ ਮਾਂਜੋ ਕਰ ਦੋ ਗਜਬ ਬੇਇੱਜ਼ਤੀ ਹੈ। ਅੱਜ ਵੀ ਆਪਾਂ ਜੌਂ ਬੀਜਣ ਲੱਗੇ ਹਾਂ ਛੋਟੇ ਹੁੰਦੇ ਹੀ ਚਾਹ ਹੁੰਦਾ ਹੀ ਦੇਖਣ ਦਾ ਵੀ ਦੇਖਦੇ ਹਾਂ ਕਿਹਦੇ ਵੱਧ ਹੋਏ ਆ ਆ ਮਿੱਟੀ ਦੇ ਕਰੇ ਉੱਥੇ ਇਹ ਚ ਪਵਨ ਨੇ ਬੀਜਤੇ ਇਹ ਚ ਡੈਡੀ ਦੇ ਹਾਂ ਇਹ ਚ ਮੇਰੇ ਹੈ ਮੰਮੀ ਦੇ ਉਹ ਮੰਮੀ ਨੇ ਉਹ ਮੰਮੀ ਦੇ ਉਹ ਚ ਹਾਂ ਹੈੱਡ ਆਫ ਦੀ ਫੈਮਿਲੀ ਯੈਸ ਸਭ ਤੋਂ ਵੱਡੇ ਚ ਤੁਹਾਨੂੰ ਸਭ ਤੋਂ ਛੋਟਾ ਸੀ ਅਰਜਨ ਹਰਮਨ ਉਹ ਵੀ ਬੀਜਣੇ ਆ ਇੱਕ ਮੰਮੀ ਨੇ ਉਧਰ ਮਿੱਟੀ ਦੀ ਪੌਲੀ ਕੀਤੀ ਆ ਉੱਤੇ ਮਿੱਟੀ ਪਾ ਲਈ ਪਾਉਣੀ ਹੈ ਯਾਰ ਤੁਸੀਂ ਮੇਰੇ ਨਾਲ ਧੱਕਾ ਹੀ ਕਰਤਾ ਹੋਰ ਮੈਂ ਮੰਨਿਆ ਜਿਮ ਲਾ ਕੇ ਪਤਲਾ ਹੋਣਾ ਵਾ ਬਟ ਇਹਦਾ ਮਤਲਬ ਵਾਲੇ ਹੋਣਾ ਵਾ ਯਾਰ ਚੱਲ ਕੋਈ ਨਹੀਂ ਖਬਰ ਹੈ ਜੀ ਵੱਧ ਨਿਕਲੇ ਹੋਣ ਯਾਰ ਨੇੜੇ ਨੇੜੇ ਨਹੀਂ ਪਾਈ ਦੇਣ ਬਸ ਕਰੋ ਵਾਲੇ ਨਾ ਪਾਓ ਹੁਣ ਝਾੜ ਵੀ ਲੈਣਾ ਵਾਲਾ ਵੀ ਝਾੜ ਦੱਬੇ ਨਾ ਤੂੰ ਪਾਉਣ ਲੱਗੀ ਹੋਰ ਇੱਥੇ ਕਰਾ ਜਾਂਦੇ ਅੱਛਾ ਉੱਚਾ ਰਹਿ ਗਿਆ ਆਪਣਾ ਤਾਂ ਸਾਰਾ ਉੱਥੇ ਆ ਜਾਂਦਾ ਚਲੋ ਬਾਅਦ ਚ ਉੱਪਰ ਪਾ ਦੇ ਦੀਆਂ ਮਿੱਟੀ ਹੈ ਪਾਣੀ ਪਾ ਕੇ ਆਪਾਂ ਨੂੰ ਅੱਕ ਦੇ ਪੱਤਿਆਂ ਨਾਲ ਢੱਕ ਦੇਣਾ ਪੁੱਛ ਕੇ ਦੱਸਿਆ ਮੈਂ ਮੈਨੂੰ ਪਤਾ ਨਹੀਂ ਸੀ ਇਹ ਤਾਂ ਉਹੀ ਕਰਨ ਨੂੰ ਹੁੰਦੇ ਆ ਹੁਣ ਆਪਾਂ ਜੌਨ ਦੁਸ਼ਹਿਰਾ ਦਿਨ ਨਹਿਰ ਚ ਤਾਰ ਕੇ ਆਵਾਂਗੇ ਤੇ ਦੁਸ਼ਹਿਰੇ ਵਾਲੇ ਦਿਨ ਹੀ ਭੈਣਾਂ ਭਾਈਆਂ ਦੇ ਜੌਨ ਟੰਗਦੇ ਹੁੰਦੇ ਆ ਤੇ ਅੱਜ ਵੀ ਇੱਕ ਬਹੁਤ ਹੀ ਅਜੀਬ ਜੀ ਗੱਲ ਹੋਈ ਆ। ਅੱਜ ਨਾ ਪਵਨ ਨੇ ਮੇਰੇ ਤੋਂ ਪਹਿਲੀ ਵਾਰੀ ਸਵਾਲ ਪੁੱਛਿਆ ਸਭ ਤੋਂ ਪਹਿਲਾਂ ਅਜੀਬ ਹੀ ਗੱਲ ਕਿ ਇਹਨੇ ਮੇਰੇ ਤੋਂ ਸਵਾਲ ਪੁੱਛਿਆ ਦੂਜਾ ਮੈਨੂੰ ਉਸ ਸਵਾਲ ਦਾ ਆਨਸਰ ਵੀ ਨਹੀਂ ਸੀ ਪਤਾ ਤੇ ਸਵਾਲ ਬਹੁਤ ਸੌਖਾ ਸੀ ਹੁਣ ਮੈਂ ਤੁਹਾਡੇ ਤੋਂ ਪੁੱਛਦਾ ਤੂੰ ਭੁੱਲ ਗਈ ਤੂੰ ਮੈਨੂੰ ਕੱਲ੍ਹ ਪੁੱਛਿਆ ਮਿਲਾ ਸਵਾਲ ਵੀ ਓਕੇ ਦੀ ਫੁੱਲ ਫਾਰਮ ਕੀ ਆ ਓਕੇ ਦੀ ਫੁੱਲ ਫਾਰਮ ਤੁਸੀਂ ਦੱਸਿਓ ਵੀ ਕੀ ਆ ਵੀ ਕੀ ਸਿਸਟਮ ਆ ਓਕੇ ਦਾ ਮਤਲਬ ਓਕੇ ਦਾ ਕੀ ਸਿਸਟਮ ਆ ਹੁਣ ਜਦ ਮੈਂ ਰੋਟੀ ਖਾ ਲਾਂ ਇੱਕ ਰੋਟੀ ਬਸ ਆਪਾਂ ਦਾਲ ਚੂਰ ਕੇ ਖਾਣੀ ਹੈ ਦਾਲ ਫੁੱਲ ਭਰੀ ਸੀ ਦਾਲ ਆਪਾਂ ਪਹਿਲਾਂ ਖਾ ਲਈ ਅਤੇ ਹੁਣ ਰੋਟੀ ਖਾ ਕੇ ਫਿਰ ਤੁਸੀਂ ਸਵਾਲ ਦਾ ਜਵਾਬ ਮੈਂ ਤੁਹਾਨੂੰ ਅੱਜ ਹੀ ਦੱਸਦਾ ਨਹੀਂ ਤੁਸੀਂ ਅੱਜ ਕਮੈਂਟ ਕਰਿਓ ਮੈਂ ਤੁਹਾਨੂੰ ਕੱਲ੍ਹ ਨੂੰ ਦੱਸੂ ਜਿਨ੍ਹਾਂ ਨੂੰ ਫਿਰ ਨਹੀਂ ਪਤਾ ਕਿਉਂਕਿ ਮੈਨੂੰ ਇਹ ਸਵਾਲ ਦਾ ਜਵਾਬ ਪਤਾ ਨਹੀਂ ਸੀ ਮੈਨੂੰ ਬੜਾ ਆਪਦੇ ਆਪ ਦੀ ਸ਼ਰਮਿੰਦਗੀ ਮਹਿਸੂਸ ਹੋਈ ਮੈਂ ਵੀ ਪਹਿਲਾਂ ਹੀ ਪੜਿਆ ਸੀ ਕਿਤੋਂ ਫਿਰ ਮੈਂ ਤੁਹਾਨੂੰ ਪੁੱਛਿਆ ਸੀਗਾ ਠੀਕ ਆ ਹੋਰ ਨਾ ਨਾ ਕੱਲ੍ਹ ਨੂੰ ਆਇਆ ਹੋਵੇ ਵੀ ਪਵਨ ਨਿਕਲ ਗਿਆ ਮੈਂ ਵੀ ਇੰਸਟਾਗ੍ਰਾਮ ਤੇ ਪੜਿਆ ਸੀਗਾ ਵੀ ਇੰਸਟਾਗ੍ਰਾਮ ਤੇ ਆਪਣੇ ਗੁੱਦੇ ਕਿਲੇ ਝੂਠੇ ਹੀ ਹੁੰਦੇ ਯਾਰ ਚਲੋ ਕੋਈ ਨਾ ਤੁਸੀਂ ਦੱਸਿਓ ਤੇ ਅੱਜ ਦੀ ਵੈਦਰ ਰਿਪੋਰਟ ਦੀ ਇਹ ਜਾਣਕਾਰੀ ਹੈ ਕਿ ਹੁਣ ਆਪਣੇ ਹਰ ਦਿਨ ਸੂਰਜੀ ਸੂਰਜਾ ਸੂਰਜੀ ਸੂਰਜਾ ਸੋ ਠੋਕੋ ਤਾਲੀ ਇੱਕ ਲਾਈਕ ਤਾਂ ਬਣਦਾ ਹੈ ਗੱਲ ਤੇ ਹੁਣ ਕਿਉਂ ਜੀ ਕਿੰਨੇ ਕੁ ਭਾਂਡੇ ਰਹਿ ਗਏ ਬਸ ਆਹੀ ਦੋ ਰਹਿ ਗਏ ਲੈ ਮੈਂ ਮਾਂ ਦੇਣਾ ਯਾਰ ਉਹ ਵੀ ਮੈਂ ਐਕਸਰਸਾਈਜ਼ ਕਰੀ ਜਾਂਦਾ ਜਿਵੇਂ ਭਾਂਡੇ ਐਕਸਰਸਾਈਜ਼ ਕਰਦਾ ਛੱਡ ਧੋਤੇ ਹਾਂ ਤਾਂ ਮੈਂ ਮਾਂ ਦੇ ਦੇਣਾ ਹੈ ਸਾਰੇ ਧੋਤੇ ਹਾਂ ਤਾਂ ਦੋ ਕਰਾ ਦੇ ਜਦੋਂ ਮੇਰੇ ਮਾਂ ਬੜੇ ਚਲਾਕ ਹੋ ਮੈਂ ਨਾ ਕੱਲ ਦਾ ਇਹਦੇ 'ਚ ਹੀ ਪਾਣੀ ਪੀਂਦਾ ਵਾਂ ਤੇ ਉਹ ਆਪਣੇ ਨਾ ਖਬਰਾਂ ਵਾਲੀ ਗੱਲ 'ਤੇ ਹਲੇ ਤੱਕ ਕਮੈਂਟ ਆਈ ਜਾਂਦੇ ਕਿ ਬਾਈ ਖਬਰਾਂ ਵਾਲੀ ਟੋਨ ਅਤੇ ਤੁਹਾਡੀ ਖਬਰਾਂ ਵਾਲੀ ਗੱਲ ਬੜੀ ਘੈਂਟ ਸੀ ਥੈਂਕ ਯੂ ਸੋ ਮੱਚ ਉਹ ਕਦੇ ਕਦੇ ਨਾ ਉਈਂ ਦਿਮਾਗ 'ਤੇ ਗੱਲ ਉੜ ਜਾਂਦੀ ਵੈਸੇ ਕੱਲ੍ਹ ਜਿਹੜੀ ਸਾਡੀ ਉਹ ਵੀਡੀਓ ਸੀਗੀ ਉਹ ਵੀਡੀਓ ਸਾਡੀ ਦੂਜੀ ਸੀਗੀ ਆਪਣੀ ਕਹਿੰਦੇ ਆ ਨਾ ਜਿਹੜੀ ਉਹ ਵੀਡੀਓ ਦਾ ਨਾਮ ਕੀ ਹੁੰਦਾ ਪ੍ਰਮੋਸ਼ਨ ਵਾਲੀ ਵੀਡੀਓ ਉਹ ਕੰਟੈਂਟ ਮੈਂ ਕਿਤੇ ਹੋਰ ਵੀ ਯੂਜ਼ ਕਰ ਸਕਦਾ ਸੀਗਾ ਬਟ ਆਪਣਾ ਸੁਭਾਅ ਹੈ ਜਾ ਜਿੱਦਣੇ ਫਿਰ ਜਿਹੜਾ ਹਿਸਾਬ ਆ ਜਾਂਦਾ ਆਪਾਂ ਉਵੇਂ ਵੀਡੀਓ ਬਣਾ ਦਿੱਤੀ ਆ ਅਤੇ ਬਾਕੀ
ਹੁਣ ਨਾ ਕੁਝ ਚੀਜ਼ਾਂ ਮੇਰੇ ਕੋਲ ਹੋਰ ਆਈਆਂ ਪਈਆਂ ਨੇ ਪ੍ਰਮੋਸ਼ਨ ਨਹੀਂ ਹੈਗੀਆਂ ਇੱਕ ਤਾਂ ਗੁਰਜੋਤ ਗਿਆ ਸੀਗਾ ਕਸ਼ਮੀਰ ਉੱਥੋਂ ਲੈ ਕੇ ਆਇਆ ਖਰੋਟ ਤੇ ਆਹ ਦੋ ਚੀਜ਼ਾਂ ਜਿਵੇਂ ਗੱਡੀ ਸਰਵਿਸ ਕਰਾਉਣ ਗਿਆ ਸੀ ਨਾ ਉਦੋਂ ਮੈਨੂੰ ਨਾਲ ਫ੍ਰੀ ਮਿਲਿਆ ਸੀਗੀਆਂ ਇੱਕ ਤਾਂ ਹੈਗਾ ਮੋਬਾਈਲ ਹੋਲਡਰ ਤੇ ਦੂਜਾ ਆਪਾਂ ਜਿੱਥੇ ਟਾਇਰਾਂ ਦੀ ਹਵਾ ਭਰਦੇ ਹੁੰਦੇ ਆ ਨਾ ਵਾਲਵ ਉਹਦੇ ਉੱਪਰ ਆ ਚੜ ਜਾਂਦੇ ਆ ਇਹ ਆਪਣੇ ਜਿਹੜੇ ਨਵਾਂ ਲੋਗੋ ਆਇਆ ਨਾ ਮਹਿੰਦਰਾ ਦਾ ਉਹ ਆ ਆਪਣੇ ਥਾਰ ਤੋਂ ਦੋ ਤਿੰਨ ਨਿਕਲ ਗਈਆਂ ਉੱਪਰ ਚਾੜਦਾ ਹੈ ਕੱਲ੍ਹ ਸਵੇਰੇ ਹੁਣ ਆਪਾਂ ਦੇਖੀਏ ਅੰਦਰੋਂ ਆਹ ਕਿਹੋ ਜਿਹਾ ਵਾ ਇਹ ਜੋੜਨਾ ਪਊਗਾ ਹੁਣ ਜੋੜਨਾ ਪਊਗਾ ਲਾ ਕੇ ਉਹਦੇ ਵਿੱਚ ਜੁੜ ਜਾਊਗਾ ਹਾਂ ਇਹਦੇ ਚ ਪੈ ਜਾਣਾ ਵਾ ਦਿਮਾਗ ਬਹੁਤ ਆ ਤੁਹਾਡਾ ਤਾਈ ਤਾਂ ਮੈਂ ਕਿਹਾ ਪਿੰਦਰ ਦਿਮਾਗ ਬਹੁਤ ਆ ਤੁਹਾਡਾ ਕੱਲ ਪ੍ਰਮੋਸ਼ਨ ਵਾਲੀ ਵੀਡੀਓ ਤੇ ਮੈਨੂੰ ਇੱਕ ਹੋਰ ਕਮੈਂਟ ਹੁਣ ਯਾਦ ਆ ਗਿਆ ਕਮੈਂਟ ਆਇਆ ਸੀਗਾ ਵੀ ਯੂਟਿਊਬ ਨਾਲ ਜ਼ਿੰਦਗੀ ਬੜੀ ਘੈਂਟ ਹੁੰਦੀ ਹੈ ਇਹਨਾਂ ਨੂੰ ਗਿਫਟ ਮਿਲਦੇ ਆ ਤੇ ਅੱਗੇ ਵੀ ਨਾ ਕਈ ਵਾਰੀ ਕਮੈਂਟ ਆਉਂਦਾ ਹੁੰਦਾ ਕਿ ਯੂਟਿਊਬ ਨਾਲ ਜ਼ਿੰਦਗੀ ਨਜ਼ਾਰੇਦਾਰ ਆ ਕਿ ਇਹ ਤਾਂ ਮਤਲਬ ਘਰੇ ਬੈਠੇ ਪੈਸਾ ਕਮਾਉਂਦੇ ਆ ਮੈਂ ਨਾ ਅੱਗੇ ਵੀ ਕਈ ਵਾਰੀ ਇਹ ਗੱਲ ਕਰ ਦੇਣਾ ਹੁੰਦਾ ਮੈਂ ਅੱਜ ਫੇਰ ਦੁਬਾਰਾ ਕਰਨਾ ਚਾਹੁੰਦਾ ਕਿਉਂਕਿ ਜਿਹੜਾ ਮੇਰਾ ਇੱਕ ਫਰਜ਼ ਆ ਨਾ ਮੈਨੂੰ ਵਾਰ ਵਾਰ ਦੱਸਣਾ ਚਾਹੀਦਾ ਵਾ ਕਿਉਂਕਿ ਕਈ ਵਾਰੀ ਕਈ ਜਣੇ ਨਵੇਂ ਜੁੜੇ ਹੁੰਦੇ ਆ ਅਤੇ ਕਈ ਵਾਰੀ ਕਈ ਜਣੇ ਇੱਦਾਂ ਜੁੜੇ ਹੁੰਦੇ ਜਿਨ੍ਹਾਂ ਦਾ ਯੂਟਿਊਬ ਚੈਨਲ ਨਵਾਂ ਬਣਾਉਣ ਨੂੰ ਜੀ ਕਰਦਾ ਹੁੰਦਾ ਦੇਖੋ ਵੀ ਜਦੋਂ ਕੋਈ ਵੀ ਨਵਾਂ ਚੈਨਲ ਯੂਟਿਊਬ 'ਤੇ ਬਣਾਊਗਾ ਐਜੂਕੇਸ਼ਨ ਨੂੰ ਸੈਕਰੀਫਾਈਸ ਕਰਕੇ ਨਾ ਬਣਾਇਓ ਕਿਉਂਕਿ ਜਿਹੜਾ ਯੂਟਿਊਬ ਆ ਜਿਵੇਂ ਆਪਾਂ ਕਹਿ ਲਈਏ ਇੱਕ ਜੂਆ ਵਾ ਪਹਿਲਾਂ ਸਮਝ ਲਓ ਹਜ਼ਾਰਾਂ ਯੂਟਿਊਬਰ ਮਤਲਬ ਵੀਡੀਓ ਪਾਉਂਦੇ ਆ ਯੂਟਿਊਬ 'ਤੇ ਉਹਦੇ ਵਿੱਚੋਂ ਕੁਛ ਕੁ ਯੂਟਿਊਬਰਾਂ ਤੁੱਕਾ ਲੱਗ ਜਾਂਦਾ ਉਹਨਾਂ ਨੂੰ ਵਿਊ ਆਉਣ ਲੱਗ ਜਾਂਦੇ ਆ ਫਿਰ ਜਿਹੜੇ ਆ ਤੁੱਕਾ ਲੱਗਿਆ ਹੁੰਦਾ ਵਾ ਉਹਨਾਂ ਵਿੱਚੋਂ ਕੁਛ ਕੁ ਯੂਟਿਊਬਰ ਲੌਂਗ ਟਰਮ ਲਈ ਚੱਲਦੇ ਆ ਕੁਛ ਕੁ ਯੂਟਿਊਬਰ ਥੋੜ੍ਹੇ ਟਾਈਮ ਲਈ ਚੱਲਦੇ ਆ ਸੋ ਇਹ ਕੁਛ ਨਹੀਂ ਪਤਾ ਯੂਟਿਊਬ 'ਤੇ ਵੀ ਕਦੋਂ ਵਿਊ ਆਉਣੇ ਬੰਦ ਹੋ ਜਾਣੇ ਆ ਅਤੇ ਮੇਰੇ ਹਿਸਾਬ ਨਾਲ ਜੇ ਤੁਸੀਂ ਸਿਰਫ ਪੈਸੇ ਲਈ ਯੂਟਿਊਬ 'ਤੇ ਆਉਣਾ ਵਾ ਤਾਂ ਹੋਰ ਜੋਬਾਂ ਪੈਸੇ ਲਈ ਵੱਧ ਵਧੀਆ ਨੇ ਯੂਟਿਊਬ ਨਾਲ ਕਿਉਂਕਿ ਤੁਹਾਨੂੰ ਜੇ ਸਮਝ ਲਈਏ ਆਪਾਂ ਯੂਟਿਊਬ 'ਤੇ ਜਿਹੜੀ ਪ੍ਰੋਬੈਬਿਲਿਟੀ ਆ ਉਹ ਬਹੁਤ ਘੱਟ ਆ ਐਜ਼ ਕੰਪੇਅਰ ਟੂ ਅਦਰ ਜੋਬਸ ਕਿਉਂਕਿ ਯੂਟਿਊਬ 'ਚ ਸਮਝ ਲਓ ਵੀ 5-7 ਸਾਲ ਵਧੀਆ ਪੈਸਾ ਕਮਾ ਵੀ ਲਵੋਂਗੇ ਬਟ ਉਹ ਸਾਰੀ ਉਮਰ ਦਾ ਪੈਸਾ ਤਾਂ ਨਹੀਂ ਹੋਊਗਾ ਬਟ ਜੇ ਤੁਸੀਂ ਬੈਂਕ 'ਚ ਜੋਬ ਕਰੋਗੇ ਤੁਸੀਂ ਕਿੰਨੇ ਸਾਲ ਪੈਸਾ ਕਮਾਓਗੇ ਬਾਅਦ 'ਚ ਪੈਨਸ਼ਨ ਲੱਗੂ ਕਿੰਨਾ ਕੁਛ ਕਿੰਨਾ ਕੁਛ ਸੋ ਥਿੰਕ ਥਿੰਕ ਪ੍ਰੋਪਰਲੀ ਵਧੀਆ ਬੋਲਿਆ ਸੀ ਪੂਰਾ ਪਹਿਲਾਂ ਯੂਟਿਊਬਰ ਵਾਲੇ ਹੋ ਰਿਹਾ ਮੈਂ ਕਿਹਾ ਥੋੜ੍ਹਾ ਜਿਹਾ ਘੱਟ ਆਉਣਾ ਹੈ ਵਧੀਆ ਕੰਮ ਆ ਆਓ ਬਟ ਆਪਦਾ ਬੈਕਅਪ ਨਾਲ ਲੈ ਕੇ ਆਇਓ ਕਿਉਂਕਿ ਯੂਟਿਊਬ ਬਹੁਤ ਟਾਈਮ ਕੰਜ਼ਿਊਮਿੰਗ ਆ ਤੇ ਇੱਥੇ ਰਿਸਕ ਫੈਕਟਰ ਬਹੁਤ ਜ਼ਿਆਦਾ ਵਾ ਬਾਕੀ ਪੈਸੇ ਵੀ ਕਈ ਵਾਰੀ ਬਹੁਤ ਜ਼ਿਆਦਾ ਆ ਜਾਂਦੇ ਆ ਇਹ ਵੀ ਕੋਈ ਚੱਕਰ ਨਹੀਂ ਗਾ ਤੇ ਬਾਕੀ ਹੁਣ ਆਪਣਾ ਇੱਥੇ ਗਿਆਨ ਸਾਰਾ ਖਤਮ ਹੁੰਦਾ ਵਾ ਜੇ ਵਲੋਗ ਵਧੀਆ ਲੱਗਿਆ ਵਲੋਗ ਨੂੰ ਲਾਈਕ ਚੈਨਲ ਨੂੰ ਸਬਸਕ੍ਰਾਈਬ ਤੇ ਸੋਹਣਾ ਜਿਹਾ ਕਮੈਂਟ ਜ਼ਰੂਰ ਸੋਹਣੇ ਕਮੈਂਟ ਲਈ ਆਈ ਨਹੀਂ ਤੁਸੀਂ ਤੇ ਸੋਹਣਾ ਜਿਹਾ ਕਮੈਂਟ ਜ਼ਰੂਰ ਕਰਿਓ ਮੈਂ ਕਿ ਚੱਲ ਅੱਜ ਤੁਸੀਂ ਬੋਲ ਦਵੋ ਰੋਜ਼ ਬੋਲਦੀ ਆ ਇਹ ਥੋੜਾ ਜਿਆਦਾ ਹੀ ਲੇਜ਼ੀ ਹੋ ਰਹੀ ਹੈ ਅੱਜ ਕੱਲ ਮੈਂ ਕਿਹਾ ਚੱਲ ਕੋਈ ਨਾ ਹੁਣ ਇਹ ਆਪਦਾ ਨਾ ਬਸ ਇੰਜੋਏ ਕਰ ਲਈ ਹਾਂ ਇੰਜੋਏ ਕਰ ਲਈ ਰਿਲੈਕਸ ਕਰ ਲਈ ਜੋ ਦਾ ਦਿਲ ਕਰਦਾ ਉਹ ਕਰ ਲਈ ਯੈਸ ਚਲੋ ਠੀਕ ਹੈ ਓਕੇ ਹੁਣ ਆਪਾਂ ਤੁਹਾਨੂੰ ਮਿਲਦੇ ਆ ਅਗਲੀ ਗੇਰੀ ਹੁਣ ਅਸੀਂ ਇੱਕ ਪਲਾਨ ਕਰ ਰਹੇ ਹਾਂ ਛੋਟਾ ਜਿਹਾ ਟ੍ਰਿਪ ਲਾਸਟ ਸਾਡੇ ਦੋਨਾਂ ਦਾ ਇਕੱਲਿਆਂ ਦਾ ਛੋਟਾ ਜਿਹਾ ਟ੍ਰਿਪ ਬੜੀ ਦੂਰ ਦਾ ਨਹੀਂ ਹੋਊਗਾ 2-3 ਰਾਤਾਂ ਦਾ ਹੋਊਗਾ ਠੀਕ ਹੈ ਕਿਉਂਕਿ ਤੁਹਾਨੂੰ ਵਿਚਾਰੀ ਹੁਣ ਕਹੀ ਜਾਂਦੀ ਹੈਗੀ ਮੇਰਾ ਹੁਣ ਥੋੜਾ ਜਿਹਾ ਬਾਹਰ ਜਾਣ ਨੂੰ ਵੀ ਜੀ ਕਰਦਾ ਮੰਮੀ ਵੀ ਕਹੀ ਜਾਂਦੀ ਵਿਚਾਰੇ ਨੂੰ ਥੋੜਾ ਬਹੁਤਾ ਕਿਤੇ ਦਾ ਗੇੜਾ ਕਢਾ ਲਿਆ ਮੈਂ ਨਾ ਕੱਲ ਪਿੰਦਰ ਨੂੰ ਕਿਹਾ ਵੀ ਮੇਰਾ ਘਰੇ ਜੀਰੀ ਲਾਦਾ ਮੰਮੀ ਕਹਿੰਦੀ ਚੱਲ ਵੇ ਇੱਕ ਅੱਧੇ ਦਿਨ ਲਈ ਉਹ ਕਿਤੇ ਨੇੜੇ ਜੇ ਘੁਮਾ ਕੇ ਚੰਡੀਗੜ੍ਹ ਹੀ ਲੈ ਜਾ ਕੇ ਦੀ ਹੋਰ ਵੀ ਕਿਤੇ ਲੈ ਕੇ ਜਾਣਾ ਚਲੋ ਠੀਕ ਹੈ ਹੁਣ ਅਸੀਂ ਕਰਦੇ ਆ ਪਲਾਨ ਥੋੜੇ ਦਿਨ ਤੱਕ ਚੰਗਾ ਜੀ ਗੁੱਡ ਨਾਈਟ ਮਿਲਦੇ ਆ ਤੁਹਾਨੂੰ ਅਗਲੀ ਗੇਰੀ ਟੇਕ ਕੇਅਰ ਐਂਡ ਜੇ ਤੁਸੀਂ ਪਹਿਲਾਂ ਜਿਮ ਲਾਉਂਦੇ ਸੀ ਜਾਂ ਕਦੇ ਲਾਈ ਵੀ ਹੈ ਨਹੀਂ ਗੀ ਸਟਾਰਟ ਵਰਕਿੰਗ ਆਊਟ ਬਿਕੋਜ਼ ਹੈਲਥ ਇਜ਼ ਵੈਲਥ ਪੈਸਿਆਂ ਨਾਲੋਂ ਸਿਹਤ ਜ਼ਰੂਰੀ ਆ ਅੱਧਾ ਕਿਤਾ ਪਿੰਦਰ ਨੇ ਜਿਮ ਦੀਆਂ ਗੱਲਾਂ ਕਰ ਕਰ ਕੇ ਥੋੜੇ ਜਿਹੇ ਜਾਣੇ ਨੂੰ ਪਤਲੇ ਕਰ ਦੇਣਾ ਹੋਰ ਯਾਰ ਮੇਰਾ ਮੈਂ ਐਤੀ ਸੀਰੀਅਸ ਪਤਾ ਕਿਹੜੀ ਗੱਲ ਮੈਂ ਤੁਹਾਨੂੰ ਗੱਲ ਨਹੀਂ ਦੱਸਣੀ ਮੇਰੇ ਨਾ ਇੱਥੇ ਗੱਲ ਆ ਦਿਲ 'ਚ ਨਾ ਇੱਥੇ ਵੱਜੀ ਹੋਈ ਆ ਦੱਸੂਗਾ ਬਾਅਦ ਜੇ ਕੁਛ ਕਰ ਪਾਇਆ ਜੇ ਨਾ ਪਾਇਆ ਤਾਂ ਫਿਰ ਨਾ ਸੀ ਦਿਲ ਮੇਰਾ ਚੀਰਿਆ ਪਿਆ ਮੋਟਾ ਕਹਿੰਦਾ ਹੋਰ ਕੀ ਮੋਟਾ ਨੀ
मैं किवें चीर के दिखावा। चल कोई नहीं, जल तुसी पता ले होगे और दस देवे। चलो बाय बाय, ओवर एंड आउट।